ਭਾਈ ਤੁਸੀਂ ਨਹੀਂ ਕਹਿ ਰਹੇ ਹੋ ਕਦੇ ਛੱਜ ਤਾਂ ਬੋਲੇ ਛਾਣਨੀ ਵੀ ਬੋਲੇ ਤੁਸੀਂ ਬੋਲੀ ਜਾਂਦੇ ਤੇ ਮੈਂ ਚੋਲੀ ਨਹੀਂ ਦਿੱਤੀ ਕੁੰਦਰਾ ਸਾਹਿਬ ਕਰਤੀ ਤੇ ਜੇ ਭਾਈ ਮੇਰੀਆਂ ਬੀਬੀਆਂ ਬਜ਼ੁਰਗ ਮਾਤਾਵਾਂ ਗਰੀਬ ਬੱਚੇ ਮੇਰੀਆਂ ਬੱਚੀਆਂ ਪੜਨ ਵਾਲੇ ਸਰਕਾਰੀ ਬੱਸਾਂ ਤੇ ਫ੍ਰੀ ਤੇ ਜੇ ਕੰਡਕਟਰ ਆਵੇ ਕਹਿੰਦਾ ਮੇਰੇ ਕੋਲ ਟੀਕਟ ਜਾਂ ਕੋਈ ਕਿਰਾਇਆ ਨਹੀਂ ਇਹ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਸਾਨੂੰ ਫ੍ਰੀ ਕੀਤਾ ਮਾੜਾ ਲੱਗਦਾ ਅਜੇ ਕੁਛ ਨਹੀਂ ਕੀਤਾ ਬੱਚੇ ਮੇਰੀਆਂ ਬੱਚੀਆਂ ਪੜਨ ਵਾਲੇ ਸਰਕਾਰੀ ਬੱਸਾਂ ਤੇ ਫ੍ਰੀ ਤੇ ਜੇ ਕੰਡਕਟਰ ਆਵੇ ਕਹਿੰਦਾ ਮੇਰੇ ਕੋਲ ਟੀਕਟ ਜਾਂ ਕੋਈ ਕਿਰਾਇਆ ਨਹੀਂ ਇਹ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਸਾਨੂੰ ਫ੍ਰੀ ਕੀਤਾ ਮਾੜਾ ਲੱਗਦਾ ਅਜੇ ਕੁਛ ਨਹੀਂ ਕੀਤਾ
बिना लत्तां बाहां पैरां को पहाड़ ते चढ़ा लैंदा है, मेरे वर्गा तां रैती पास है। गुरु महाराज की कृपा हुई है और उन्हां सीटां ते जिथे कदे कांग्रेस जीती नहीं सी, महाराज ने सब जीती। अज पंजवी वारी जीते आ, तीजी वारी मिनिस्टर बने आ और रब नूं अरदास कर दी आ, रब्बा किसदा माड़ा ना करा। कोई दोस्त ऐ ना कह दे यार पहला साढ़े नाल हों भी हूं ताकत की तुरी जाता है, देखते ही नहीं साढ़े ना। जी करता है पुराने बंद गल वकड़ी के दे दीए, उन्होंने प्यार करिए, उन्होंने बैठ के गल कर। असी साथी असी ताकत चाह असी रुपया दिया बोलियां नहीं दे सकते, जेड़ा काम नहीं हो सकता कर नहीं सकते, प्यार जरूर दे सकते हैं। ये कितों मुल नहीं दिखता है। जो अपने साथियों प्यार बुलाते हो उन्होंने धुर तक बंदा पहुंच जाता, दिलों पहुंचता यार अज भी सानू याद रखिए। इस बंद ने उन्हें कह रहे थे ना बाबा चेयरमैन बन गया बत्ती वाली गड्डी साडे कोल आ के रोक लिया, पता नहीं कहड़े अफसर ने रोक लिया। बाबा कहता आ जाओ भाई थोड़ा यार, सो तकड़े हो के तुसी बाबा जी करो, किताब तो पढ़ांगा ही थोड़ी अपनी जो निजी भवे गल रह गई होवे, देश भक्ति की गल, पार्टी की गल, देश के खिलाफ जिहड़े विरोधी सी उन्हां नाल लड़न की गल, वो मैनू पता है। बाबा तो कदे कालियां ते नेरियां ते बोलियां रातां तो नहीं डरे, ते तकड़े ने लड़न वालियां नूं कोई रोक नहीं सकदा, लड़न वालियां नूं कोई रोक नहीं सकदा, ते देण वालियां ते कोई जबरदस्ती नहीं हो सकती। देण वालियां नूं भी अगे आखर नूं झुकना पैंदा यार, तां वधदा ही जांदा वधदा ही जांदा, इह तां कमाल हो गई, हुण तां इहदा कम करना ही पएगा। रब नूं भी अरदास आ साडी, ते बाबा मैं तां कहिंदा बाबा भी साडे नाल वजीर बण के बैठे, साडा साथी है। होर जिहड़े साथी ने उहनां नूं भी जो पोलिटिकल ताकत मिलनी चाहिए है, पर अज हालात बहुत माड़े ने, उंगली चुकण वाले बहुत ने। जिवें मैं कहा यूह तो उंगलियों पे हिसाब कर लेते, गुनाह गिन लेते हो, रहमतों का हिसाब कौन देगा। साढ़े याद 18 साल का बंद बच्चा हो गल च झोड़ा पा के गुजरात भी घूमे कोआर्डीनेटर बन के, हरियाणे च भी जाए कितने होर भी जाए, तो जो बिट्टे की गल आए यूथ कांग्रेस के बंदे जिंदा शहीद बन के उस टाइम कांग्रेसी कमाना बहुत औखा से। हर महीने हजारों की गिनती दे रेड कलर दियां पगां बच्चे बन के यूथ कांग्रेस रेड कलर की एक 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 एक्सैप्ट किया भी साडा खून जाएगा ना, एक खून खून रंगी पग बन के दिल्ली नूं जांदे सी और ललकार सी देश विरोधियों नूं पुछी हो जे ये साडे सुतंत्र सेनानियों की साडे उन्हां योधियां की दित्ती हुई आजादी है, इन्हूं नुकसान नहीं होण देंगे। ये पहला भी खड़े सी अज भी खड़े हाँ। सो बाबा जी मैं थोड़ा धन्यवादी हाँ, मेरे लायक कोई सेवा हो मैनू दस दौ, थोड़ा सारिया का बहुत बहुत धन्यवाद, बहुत बहुत वधाई, लख लख वधाई होवे। वाहिगुरु जी का खालसा, वाहिगुरु जी की फतेह, ओम शांति। समाप्त करांगे। अमराओ सिंह होरां ने धन्नवाद करना 2 मिंट दे विच, ते 2 मिंट मैं प्रिंसीपल डॉक्टर कुलदीप सिंह ते गवर्नमेंट कॉलेज इतिहास सिंह वाला दे प्रिंसीपल ने जी इस किताब नूं लिखण दे विच जां संपूर्ण करन दे विच इस कॉलेज दी पूरी मैनेजमेंट दा बहुत तुसी सही 2 मिंट, क्योंकि हुण विस्तार दे विच तां असीं पहलां चाहुंदे सी पर प्रेस ने जाणा है, असीं चाहुंदे हां कि तुसीं इधर आ जाओ, आ जाओ आ जाओ। पोलिटिकल साइंस के प्रोफेसर ने जी गवर्नमेंट कॉलेज के विच प्रिंसीपल ने निहाल सिंह वाला, इतने 2 मिनट बस असं चाहते हैं कि तुम अपने विचार है जो साढ़े नाल साझे करो, क्योंकि प्रेस को असं कहा कि 1 बजे फ्री कर देंगे हर हाल, क्योंकि सर बाइक फ्री करनी है उसके बाद प्रेस। हाँ जी प्रिंसीपल साहब 2 मिनट। जो दिलों के सच में प्रगट करना
ਇਹ ਕਿਤਾਬ ਤੁਹਾਡੀ ਸੱਚਮੁੱਚ ਉਹ ਉਸ ਦਾ ਪ੍ਰਗਟਾ ਹੈ ਕਿ ਤੁਸੀਂ ਬਹੁਤ ਬਾਖੂਬੀ ਬਹੁਤ ਜ਼ਿੰਦਗੀ ਦੀਆਂ ਉਹ ਚੀਜ਼ਾਂ ਜਿਹੜੀਆਂ ਕਈ ਵਾਰੀ ਨਹੀਂ ਸਾਂਝੀਆਂ ਕੀਤੀਆਂ ਜਾਂਦੀਆਂ ਉਹ ਵੀ ਇਸ ਕਿਤਾਬ ਦਾ ਹਿੱਸਾ ਬਣਾਇਆ ਨੇ ਤੇ ਸੱਚਾ ਸੁੱਚਾ ਸਾਹਿਤ ਹੈ। ਮੈਂ ਤੁਹਾਨੂੰ ਇਸ ਕਿਤਾਬ ਦੇ ਤੁਹਾਡੇ ਸੰਘਰਸ਼ ਤੇ ਮੁਬਾਰਕਬਾਦ ਦਿੰਦਾ ਔਰ ਨਾਲ ਮੈਂ ਦੁਆ ਕਰਦਾ ਜੋ ਸਾਡੇ ਮੰਤਰੀ ਸਾਹਿਬ ਨੇ ਵੀ ਕੀਤੀ ਹੈ ਕਿ 22 ਦੀ ਇਲੈਕਸ਼ਨ ਨੇੜੇ ਹੈ, ਆਸ ਹੈ ਕਿ ਦੁਆਰਾ ਕਾਂਗਰਸ ਰਿਪੀਟ ਕਰ ਜਾਵੇ ਤੇ ਇਸ ਕਰਕੇ ਤੁਹਾਨੂੰ ਜਿਹੜੀ ਤੁਹਾਡੀ ਇੱਕ ਗਿਲਾ ਕਿਤਾਬ ਦੇ ਵਿੱਚ ਹੈ ਕਿ ਜੇ ਮੈਨੂੰ ਟਿਕਟ ਨਹੀਂ ਮਿਲੀ ਉਹ ਵੀ ਮਿਲੇ ਤੇ ਅਸੀਂ ਤੁਹਾਡੀ ਝੰਡੀ ਵਾਲੀ ਕਾਰ ਵੀ ਦੇਖੀਏ, ਇਹ ਦਿੰਦਾ ਹੋਇਆ ਦੁਆਵਾਂ ਮੈਂ ਥੈਂਕ ਯੂ ਕਰਦਾ। ਥੈਂਕ ਯੂ, ਬਹੁਤ ਬਹੁਤ ਸ਼ੁਕਰੀਆ ਪ੍ਰਿੰਸੀਪਲ ਕੁਲਦੀਪ ਸਿੰਘ ਜੀ। ਇਹ ਅਸੀਂ ਧਿਆਨ ਸਿੰਘ ਵਾਲਾ ਤੋਂ ਆਏ ਸਾਹਿਬ ਤੇ ਥੋੜਾ ਜਿਹਾ ਦੇਰੀ ਨਾਲ ਪਹੁੰਚੇ। ਮੈਂ ਬੇਨਤੀ ਕਰਾਂਗਾ ਅਖੀਰ ਦੇ ਵਿੱਚ ਸਾਡੇ ਸਾਰਿਆਂ ਵੱਲੋਂ ਬਾਬਾ ਪਰਿਵਾਰ ਵੱਲੋਂ ਅਮਰਾਵ ਸਿੰਘ ਸ਼ੀਨਾ ਹੋਰਾਂ ਨੂੰ ਕਿਉਂ ਧੰਨਵਾਦ ਕਰਨਗੇ ਮੰਤਰੀ ਜੀ ਦਾ ਤੁਹਾਡੇ ਸਾਰਿਆਂ ਦਾ। ਬਹੁਤ ਹੀ ਮਾਨ ਤੇ ਸਨਮਾਨ ਦੇ ਯੋਗ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਮੰਤਰੀ ਪੰਜਾਬ ਸਰਕਾਰ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਕਿ ਉਹਨਾਂ ਨੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਅੱਜ ਇੱਥੇ ਸੰਘਰਸ਼ ਦੇ 45 ਸਾਲ ਬਾਬਾ ਜੀ ਤੇ ਲਿਖੀ ਗਈ ਕਿਤਾਬ ਦਾ ਲੋਕਾਰਪਣ ਕੀਤਾ ਤੇ ਮੈਂ ਧੰਨਵਾਦ ਕਰਦਾ ਵਿਸ਼ੇਸ਼ ਤੌਰ ਤੇ ਨਿਰਮਲ ਜੌੜਾ ਜੀ ਦਾ ਜਿਨ੍ਹਾਂ ਨੇ ਇਹ ਕਿਤਾਬ ਲਿਖੀ ਤੇ ਬਹੁਤ ਕੁਛ ਸਾਨੂੰ ਇਹਦੇ 'ਚ ਸਿੱਖਣ ਨੂੰ ਮਿਲਿਆ। ਬੜੀ ਪ੍ਰੇਰਣਾ ਮਿਲੀ ਕਿ ਸਾਨੂੰ ਅਸਲ ਜੀਵਨ ਦੇ ਵਿੱਚ ਕੀ ਕੁਛ ਕਰਨਾ ਚਾਹੀਦਾ। ਐਵੇਂ ਅਸੀਂ ਸੋਚ ਲੈਂਦੇ ਹਾਂ ਕਿ ਮਿੰਟਾਂ 'ਚ ਹੀ ਖੀਰ ਬਣ ਜੇ ਅਤੇ ਖਾ ਲਈਏ, ਜਦਕਿ ਇਹ ਸੌਖਾ ਨਹੀਂ ਹੈਗਾ। ਹੁਣੇ ਮੰਤਰੀ ਜੀ ਨੇ ਦੱਸਿਆ ਕਿ ਬੜਾ ਬੜਾ ਔਖਾ ਹੈ ਇਹ ਪੋਲੀਟੀਕਲ ਜਿਹੜਾ ਮੰਚ ਹੈ ਕਿ ਇਹ ਦਲਦਲ ਹੈ। ਬਿਲਕੁਲ ਇਹ ਸਹੀ ਸ਼ਬਦ ਇਹਨਾਂ ਨੇ ਇਸਤੇਮਾਲ ਕੀਤੇ ਹੈ, ਇਹ ਦਲਦਲ ਹੀ ਹੈ। ਅਤੇ ਉਹ ਦਲਦਲ ਦੇ ਵਿੱਚ ਜਦੋਂ ਬੰਦਾ ਚਲਾ ਜਾਂਦਾ ਨਾ, ਉਦੋਂ ਪੁੱਠਾ ਆਉਣ ਦਾ ਰਾਹ ਨਹੀਂ ਹੈਗਾ। ਫਿਰ ਤਾਂ ਉਹ ਹਿੰਮਤ ਜੀ ਕਰਕੇ ਅੱਗੇ ਨੂੰ ਹੀ ਲੱਗਿਆ ਰਹੇ ਤਾਂ ਚੰਗਾ ਹੈ। ਅਤੇ ਮੈਂ ਹੋਰ ਵੀ ਸਾਰੇ ਇੱਥੇ ਪਹੁੰਚੇ ਸਾਥੀਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ, ਕਿਉਂਕਿ ਮੈਂ ਵੀ ਬਾਬਾ ਜੀ ਦੀ ਟੀਮ ਦਾ ਸਦੱਸਿਆ ਅਤੇ ਮੈਂ ਵਿਸ਼ੇਸ਼ ਤੌਰ 'ਤੇ ਬਾਬਾ ਜੀ ਦਾ ਵੀ ਬੜਾ ਧੰਨਵਾਦੀ ਹਾਂ ਕਿ ਉਹਨਾਂ ਦੀ ਮਾਰਫਤ ਮੈਨੂੰ ਆਪ ਜੈਸੇ ਸੱਜਣਾਂ ਨੂੰ ਮਿਲਣ ਦਾ ਮੌਕਾ ਮਿਲਦਾ ਹੈ ਸਮੇਂ ਸਮੇਂ ਅਨੁਸਾਰ। ਅਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੰਤਰੀ ਜੀ ਦਾ ਅਤੇ ਇਹਨਾਂ ਨੂੰ ਇੱਕ ਨਿਵੇਦਨ ਵੀ ਕਰਦਾ ਕਿ ਕਿਤੇ ਸਾਡੇ ਵੀ ਪਿੰਡ ਗੇੜਾ ਮਾਰ ਸੱਜਣਾ, ਕਿਤੇ ਸਾਡੇ ਹਰਿਆਣੇ 'ਚ ਵੀ ਆਓ ਅਤੇ ਅਸੀਂ ਤੁਹਾਡਾ ਸਵਾਗਤ ਕਰੀਏ ਕਿਸੇ ਸਮੇਂ ਅਨੁਸਾਰ, ਬੜਾ ਚੰਗਾ ਲੱਗੇਗਾ। ਅਤੇ ਬੜੀ ਬੜੀ ਮਿਹਰਬਾਨੀ ਸਾਰਿਆਂ ਦੀ ਅਤੇ ਪ੍ਰੈਸ ਦਾ ਵਿਸ਼ੇਸ਼ ਤੌਰ 'ਤੇ ਧੰਨਵਾਦ ਹੈ। ਸਾਰੇ ਮਿੱਤਰਾਂ ਨੂੰ ਰਵਿੰਦਰ ਜੀ ਤੁਸੀਂ ਹਾਂਸੀ ਸੁਖੀਮਾ ਭਾਜੀ ਤੇ ਬਾਬਾ ਜੀ ਤੇ ਮੰਤਰੀ ਜੀ ਨੂੰ ਅਸੀਂ 400 ਸਾਲਾ ਪ੍ਰਕਾਸ਼ ਪਰਵ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਉਹਦੀ ਇੱਕ ਨਿਸ਼ਾਨੀ ਬਾਬਾ ਬੰਦਾ ਸਿੰਘ ਬਹਾਦਰ ਫਾਊਂਡੇਸ਼ਨ ਵੱਲੋਂ ਇਸ ਸਮਾਂ ਕਰੋ
सर जी कांग्रेस जी है सेकंड पारी खेल की तैयारी कर रही है जी, तो उम्मीद भी है कि तुम इतने काम करते कि सेकंड पारी में खेल जा रहे पंजाब के विच, परंतु फोर्थ फ्रंट जिहड़ा है वो भी एक बार फिर से चुक रहा है, तो इस बार फिर कोशिशें हो रही ने किस तरह के नाल कांग्रेस वास्ते की चुनौती। देखो गल ये है काबल दे जंबिया नूं कहिंदे नित मुहिमां, हर पोलिटिकल बंदा अपनी लड़ाई लड़दा, और जो मैनूं लगदा गुरु महाराज की कृपा नाल आ म्युनिसिपैलिटियां कारपोरेशन दे हुणे अजे महीना भी होया चोणां होईआं, और जो पंजाब च कांग्रेस पार्टी की महाराजा कैप्टन अमरिंदर सिंह की सरकार ने चार साल काम किया है, उहदा रिजल्ट लोकां ने 66% कल्ली कांग्रेस पार्टी नूं वोट पाके दूजियां पार्टियां नूं शीशा विखा दिता है। कैप्टन अमरिंदर सिंह दा चीफ मिनिस्टर और कांग्रेस पार्टी दा कोई बदल नहीं है पंजाब दे विच, बाकी रब दी मर्जी है, मैनूं इउं लगदा कि रब दी कृपा होई पई है। ਦਰਦੋ ਜੀ ਸੁਖਦੇਵ ਸਿੰਘ ਢੀਂਸਾ ਨੇ ਸਾਫ ਤੌਰ ਤੇ ਕਿਹਾ ਕਿ ਕਾਂਗਰਸ ਸਰਕਾਰ ਨੇ ਕੁਝ ਨਹੀਂ ਕੀਤਾ ਹੈਗਾ, ਇਸ ਕਰਕੇ ਹੰਕਰ ਗਵਰਨਮੈਂਟ ਬਣਨ ਦੇ ਪੂਰੇ ਆਸਾਰ। ਦੇਖੋ ਗੱਲ ਇਹ ਸਹੀ ਹੈ ਤੁਹਾਡੀ, ਜਿਹੜਾ ਢੀਂਸਾ ਕਹਿੰਦਾ ਨਾ ਉਹਨਾਂ ਨੇ ਆਪ ਕੁਝ ਨਹੀਂ ਕੀਤਾ, ਉਹਨਾਂ ਨੂੰ ਕਿਵੇਂ ਦੱਸੇਗਾ ਕੀਤਾ ਹੋਇਆ। ਮੈਂ ਢੀਂਸਾ ਸਾਹਿਬ ਨੂੰ ਤੁਹਾਡੇ ਰਾਹੀਂ ਪੁੱਛਣਾ ਚਾਹੁੰਦਾ ਕਿ 10 ਸਾਲ ਸਰਕਾਰ 'ਚ ਰਹੇ ਹੋ ਤੁਸੀਂ ਬੀਜੇਪੀ ਤੇ ਅਕਾਲੀ ਦਲ ਦੀ, ਤੁਹਾਨੂੰ ਗਰੀਬ ਦੀ ਧੀ ਨਹੀਂ ਦੱਸੀ, 10 ਸਾਲ 'ਚ 15,000 ਰੁਪਇਆ ਸ਼ਗਨ ਸਕੀਮ ਰਹੀ ਹੈ, 1 ਰੁਪਇਆ ਨਹੀਂ ਭਾਈ ਤੁਸੀਂ ਵਧਾਇਆ, ਤਰਸ ਨਹੀਂ ਕੀਤਾ ਕਿਸੇ ਗਰੀਬ ਦੀ ਧੀ ਤੇ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਉਂਦੇ ਸਾਰ ਪਹਿਲੇ ਸਾਰ ਨਾਲ ਦੀ ਨਾਲ 6,000 ਰੁਪਇਆ ਵਧਾ ਕੇ 21,000 ਕਰਤਾ, ਹੁਣ 51,000 ਕਰਤਾ, ਭਾਈ ਕੁਛ ਨਹੀਂ ਦਿਸਦਾ ਤੈਨੂੰ, ਜਿਨ੍ਹਾਂ ਨੇ ਆਪ ਨੇ ਕੁਛ ਕੀਤਾ ਉਹਨਾਂ ਨੂੰ ਦਿਸਦਾ ਹੀ ਨਹੀਂ, ਤੇ ਭਾਈ ਨਾ ਤਾਂ ਬਾਦਲਾਂ ਨੂੰ ਦਿਸਿਆ ਨਾ ਬੀਜੇਪੀ ਨੂੰ ਦੱਸਿਆ, ਪੈਨਸ਼ਨ ਦੀ ਕੀ ਅਹਿਮੀਅਤ ਹੁੰਦੀ ਹੈ, 10 ਸਾਲ 250 ਰੁਪਇਆ ਚਿੜਚਿੜਾਉਂਦੀ ਰਹੀ ਲੋਕਾਂ ਦੇ ਸਾਹਮਣੇ ਪੈਨਸ਼ਨ, ਪੈਨਸ਼ਨ ਦੀ ਮਹੱਤਤਾ ਢੀਂਸਾ ਸਾਹਿਬ ਸੁਖਬੀਰ ਜੀ ਤੇ ਹੋਰ ਸਾਰੇ ਮੈਂ ਕਹਾਂਗਾ ਜਿਹੜੇ ਸਰਕਾਰ ਸੀ, ਪੁੱਛੋ ਉਸ ਵਿਧਵਾ ਭੈਣ ਨੂੰ ਜਿਹਦਾ ਕੋਈ ਸਹਾਰਾ ਨਹੀਂ ਹੈ, ਉਹਨੂੰ ਪੈਨਸ਼ਨ ਦੀ ਕਿੰਨੀ ਜ਼ਰੂਰਤ ਹੈ, ਉਸ ਲਾਚਾਰ ਬੱਚੇ ਨੂੰ ਪੁੱਛੋ ਜਿਹਦਾ ਮਾਂ ਬਾਪ ਹੈ ਨਹੀਂ ਲੋਕਾਂ ਦੇ ਵੱਸ ਪਿਆ, ਉਸ ਅਪੰਗ ਬੱਚੇ ਨੂੰ ਪੁੱਛੋ ਉਹਨੂੰ ਕਿੰਨੀ ਲੋੜ ਹੈ। 250 ਰੁਪਇਆ ਲਿਖਿਆ ਕੈਪਟਨ ਸਾਹਿਬ ਨੇ, ਆਉਂਦੇ ਸਾਹਿਬ 750 ਕੀਤੀ ਤੇ ਹੁਣ 15,000 ਕਰਤੀ, ਭਾਈ ਤੁਸੀਂ ਵੀ ਕਹਿ ਰਹੇ ਹੋ ਕਦੇ ਛੱਜ ਤਾਂ ਬੋਲੇ ਛਾਰਨੀ ਵੀ ਬੋਲੇ, ਤੁਸੀਂ ਬੋਲੀ ਜਾਂਦੇ ਜਿਹਨੇ ਚੋਣੀ ਨਹੀਂ ਦਿੱਤੀ, 1500 ਕਰਤੀ, ਤੇ ਜੇ ਭਾਈ ਮੇਰੀਆਂ ਬੀਬੀਆਂ ਬਜ਼ੁਰਗ ਮਾਤਾਵਾਂ ਗਰੀਬ ਬੱਚੇ ਮੇਰੀਆਂ ਬੱਚੀਆਂ ਪੜ੍ਹਨ ਵਾਲੇ ਸਰਕਾਰੀ ਬੱਸਾਂ ਤੇ ਫ੍ਰੀ, ਤੇ ਜੇ ਕੰਡਕਟਰ ਆਵੇ ਕਹਿੰਦਾ ਮੇਰੇ ਕੋਲ ਕੋਈ ਕਿਰਾਇਆ ਨਹੀਂ, ਇਹ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਸਾਨੂੰ ਫ੍ਰੀ ਕੀਤਾ, ਮਾੜਾ ਲੱਗਦਾ ਅਜੇ ਕੁਛ ਨਹੀਂ ਕੀਤਾ।